सुन यार तेरे ना बस मैनू ना ही प्यार तेरे ना। तुसी क्या तुसी थोड़ा बहुत गुनगुनांदे हो पर तुसी तो बहुत वधिया गाउंदे हो। मैं इदां सोचा नहीं कि मैं बहुत वधिया गाना जां इदां कुछ। संगीत है जिहड़ा कुदरती मिलदा है। जदों भी मैं कोई प्रोग्रामिंग करदा चीज़ कोई भी कोई ट्रैक प्रोग्रामिंग करदा मैं डेफिनेटली पहला उन्हां नूं सुन के फिर मैं प्रोग्रामिंग शुरू करदा। इस करके मैनूं शुरू तो ही सीगा कि मैं उस प्रोफेशन च जावां उन्हूं अपना प्रोफेशन बनावा। सत श्री अकाल जी, मैं हाँ थोड़ी अपनी रितिका ते मैं लेके हाजिर हाँ ओ शो जिहड़ा है A1 Since day one, जिस दी म्यूजिक लवर्स ते अपकमिंग स्टार्स ते है पूरी ठुक ते ओ शो है फर्स्ट लुक। कहंदे ने म्यूजिक एक बहुत ही खूबसूरत आर्ट है जिस दा रिश्ता दिमाग नाल नहीं बल्कि दिल नाल हुंदा है क्योंकि दिल दे नाल ही जुड़ी हुंदी है इस दी ग्रामर। ते अज असी जिसनू इंट्रोड्यूस है करवाना ओने म्यूजिक प्रोग्रामर। ता आओ जानदे हां उना तो ही किवें होया उना दे इस लाइन दे विच आउणा। प्लीज वेलकम ऑन द शो साहिल दीवाना। वेलकम टू द शो साहिल, किवें हो तुसी? बहुत वधिया जी, सत श्री अकाल जी। सत श्री अकाल। ते साहिल, जिवें तुसी मतलब तुहाडी प्रोफाइल हैगी आ एक म्यूजिक प्रोग्रामर दी, मैं जानना चाहूंगी कि तुसी इस लाइन दे विच लाइक म्यूजिक डायरेक्शन ते म्यूजिक सिंगिंग तो असी बहुत सुनिया लेकिन म्यूजिक प्रोग्रामिंग दे बारे असी बहुत ही घट सुनिया, ते तुसी किवें इस लाइन नू अपना ऑक्यूपेशन या अपनी कह लो कि अपनी एक करियर वाइज चूज कीता? एक्चुअली मैनूं शुरू तो शौक सीगा कि मैं म्यूजिक प्रोग्रामिंग करां। एक्चुअली की है कि मैनूं शौक हुंदा सीगा छोटे हुंदे बीट्स बनाउणा ते मैं बीट्स सुनना अलग अलग तरीके दियां। ते इस करके मैनूं शुरू तो ही सीगा कि मैं उस प्रोफेशन च जावां उहनूं अपना प्रोफेशन बनावा। एक मार्केट दे विच इंडस्ट्री दे विच डिफरेंट कुछ कॉन्सेप्ट बीट्स जिहड़ी अपनी उह चलावां। इस करके मैनूं शौक पिया कि मैं म्यूजिक प्रोग्रामर बणा। बट म्यूजिक प्रोग्रामिंग ही क्यों, वाई नॉट म्यूजिक सिंगिंग या कंपोजिशन? क्योंकि प्रोग्रामिंग दे बारे बहुत ही कट लोग इस बारे जानते ने ते बहुत ही कट लोग इस फील्ड दे विच अग्गे वधदे ने, ते वाई यू सिलेक्टेड लाइक दिस फील्ड पर्टिकुलर फील्ड ओनली? एक्चुअली जिहड़ा म्यूजिक प्रोग्रामर हुंदा वो कंपोजिशंस भी करदा हुंदा। ओके। जो कंपोजिशंस बनाउंदा है ते जदों उहने कंपोजिशंस बना लिया फिर वो प्रोग्रामिंग करदा है सारी। एक स्ट्रक्चर बनाउंदा है, प्रोग्रामर दा काम हुंदा एक स्ट्रक्चर बनाउणा, एक फ्रेम बना लेना। ठीक है। ਤਾਂ ਤੁਸੀਂ ਤੁਹਾਨੂੰ ਕਦੇ ਇੱਦਾਂ ਨਹੀਂ ਹੋਇਆ ਕਿ ਮੈਂ ਸਟਰਕਚਰਿੰਗ ਤਾਂ ਕਰ ਰਿਹਾ ਕੰਪੋਜੀਸ਼ਨ ਵੀ ਕਰ ਰਿਹਾ, ਵਾਈ ਨੋਟ ਯੂ ਹੈਵਨਟ ਟ੍ਰਾਈਡ ਸਿੰਗਿੰਗ ਦੈਨ? ਨਹੀਂ, ਇੱਦਾਂ ਨਹੀਂ, ਕਦੇ ਗੁਣਗੁਣਾ ਲਈਦਾ। ਅੱਛਾ। ਆਪਣੇ ਲਈ ਗੁਣਗੁਣਾ ਲਈਦਾ ਪਰ ਇੱਦਾਂ ਕਦੇ ਨਹੀਂ ਸੋਚਿਆ ਕਿ ਮੈਂ ਸਿੰਗਿੰਗ 'ਚ ਅੱਗੇ ਆਵਾਂ ਜਾਂ ਮੈਨੂੰ ਆਉਣਾ ਚਾਹੀਦਾ ਹੈ। ਅਤੇ ਥੋੜ੍ਹਾ ਜਿਹਾ ਦੇ ਜੇ ਤੁਸੀਂ ਕੰਫਰਟੇਬਲ ਹੋ ਤਾਂ ਸਾਨੂੰ ਵੀ ਥੋੜ੍ਹਾ ਜਿਹਾ ਗੁਣਗੁਣਾ ਕੇ ਸੁਣਾ ਦਿਓ ਆਪਣਾ ਹੀ ਕੋਈ ਗਾਣਾ। ਜੀ, ਮੇਰਾ ਇੱਕ ਬਹੁਤ ਗਾਣਾ ਪਸੰਦੀਦਾ ਹੈ, ਮੈਂ ਉਹ ਤੁਹਾਨੂੰ ਸੁਣਾ ਦਿੰਦਾ। ਉਮਰਾਂ ਦੀ ਸਾਂਝ ਹੋਵੇ ਸੁਣ ਯਾਰ ਤੇਰੇ ਨਾਲ ਬਸ ਮੈਨੂੰ ਇੰਨਾ ਹੀ ਪਿਆਰ ਤੇਰੇ ਨਾਲ। ਉਮਰਾਂ ਦੀ ਸਾਂਝ ਹੋਵੇ ਸੁਣ ਯਾਰ ਤੇਰੇ ਨਾਲ। ਵਾਓ, ਇਟ ਵਾਸ ਬਿਊਟੀਫੁਲ। ਤੁਸੀਂ ਕਿਹਾ ਤੁਸੀਂ ਥੋੜ੍ਹਾ ਬਹੁਤ ਗੁਣਗੁਣਾਉਂਦੇ ਹੋ ਪਰ ਤੁਸੀਂ ਤਾਂ ਬਹੁਤ ਵਧੀਆ ਗਾਉਂਦੇ ਹੋ। ਨਹੀਂ, ਐਕਚੁਅਲੀ ਕਦੇ ਮੈਂ ਇੱਦਾਂ ਸੋਚਿਆ ਨਹੀਂ ਕਿ ਮੈਂ ਬਹੁਤ ਵਧੀਆ ਗਾਉਂਦਾ ਜਾਂ ਇੱਦਾਂ ਕੁਛ, ਕਿਉਂਕਿ ਸੰਗੀਤ ਹੈ ਉਹ ਜਿਹੜਾ ਕੁਦਰਤੀ ਮਿਲਦਾ ਹੈ। ਜੀ ਬਿਲਕੁਲ। ਸੰਗੀਤ ਜਿਹੜਾ ਇੱਕ ਬੰਦੇ ਦੇ ਅੰਦਰ ਚੱਲਦਾ ਰਹਿੰਦਾ ਉਹ, ਕਿਉਂਕਿ ਇਹ ਨਹੀਂ ਹੈਗਾ ਕਿ ਆਪਾਂ ਕਿਸੇ ਤੋਂ ਤਾਲੀਮ ਲੈ ਕੇ ਅੱਗੇ ਵੱਧਦੇ ਹਾਂ। ਤਾਲੀਮ ਲੈਣਾ ਇੱਕ ਅਲੱਗ ਗੱਲ ਹੁੰਦੀ ਹੈ ਬਟ ਇੱਕ ਗੋਡ ਗਿਫਟਡ ਚੀਜ਼ ਉਹ ਅਲੱਗ ਹੋ ਜਾਂਦਾ। ਤੇ ਤੁਸੀਂ ਕਹਿਣਾ ਚਾਹੋਗੇ ਇੱਥੇ ਕਿ ਇਹ ਤੁਹਾਡੇ ਅੰਦਰ ਗੋਡ ਗਿਫਟਡ ਹੀ ਆ ਜਾਂ ਫੈਮਿਲੀ ਦੇ ਵਿੱਚ ਜੀਨਸ ਦੇ ਵਿੱਚ ਮਿਲੀ ਆ ਤੁਹਾਨੂੰ? ਨਹੀਂ, ਮੇਰੀ ਫੈਮਿਲੀ ਦੇ ਵਿੱਚ ਤਾਂ ਇਦਾਂ ਦਾ ਕੁਝ ਨਹੀਂ ਹੈਗਾ। ਓਕੇ। ਗੋਡ ਗਿਫਟਡ ਮੈਂ ਕਹਿ ਸਕਦਾ ਕਿ ਮੈਨੂੰ ਰੱਬ ਨੇ ਨਵਾਜ਼ਿਆ ਇਸ ਚੀਜ਼ ਨਾਲ ਤੇ ਮੈਂ ਰੱਬ ਦਾ ਸ਼ੁਕਰ ਕਰਦਾ। ਚਲੋ, ਬਹੁਤ ਵਧੀਆ ਗੱਲ ਹੈ। ਤੇ ਜਿੱਥੇ ਜਿੱਥੇ ਹੁਣ ਅਸੀਂ ਗੱਲ ਕੀਤੀ ਫੈਮਿਲੀ ਦੀ, ਤਾਂ ਕਿੰਨੀ ਕੁ ਸਪੋਰਟਿਵ ਸੀ ਤੁਹਾਡੀ ਫੈਮਿਲੀ ਤੁਹਾਡੇ ਇਸ ਕਰੀਅਰ ਦੇ ਆਪਸ਼ਨ ਨੂੰ ਲੈ ਕੇ? ਕਿਉਂਕਿ ਅਸੀਂ ਬਹੁਤ ਵਾਰ ਦੇਖਿਆ ਕਿ ਜਦੋਂ ਵੀ ਇੱਕ ਆਰਟਿਸਟ ਆਪਣੀ ਸ਼ੁਰੂਆਤ ਕਰਦਾ ਹੈ ਤਾਂ ਉਹਨੂੰ ਬਹੁਤ ਸਾਰੇ ਚੈਲੇਂਜਸ ਫੇਸ ਕਰਨ ਨੂੰ ਮਿਲਦੇ ਆ। ਤਾਂ ਜਿਵੇਂ ਤੁਸੀਂ ਕਿਹਾ ਕਿ ਫੈਮਿਲੀ ਤੋਂ ਬਿਲਕੁਲ ਵੱਖਰਾ ਕਰੀਅਰ ਤੁਸੀਂ ਚੂਜ਼ ਕੀਤਾ, ਰਾਈਟ? ਅਤੇ ਕਿੰਨਾ ਕੁ ਓਬਸਟੈਕਲਸ, ਕਿਹੜੀ ਕਿਹੜੀ ਓਬਸਟੈਕਲਸ ਆਈ ਜ਼ਿੰਦਗੀ ਦੇ ਵਿੱਚ ਤੁਹਾਡੇ? ਨਹੀਂ, ਇੱਦਾਂ ਦਾ ਕੁਛ ਨਹੀਂ ਹੋਇਆ ਕਿ ਕੋਈ ਫੈਮਿਲੀ ਨੇ ਕਦੇ ਸਪੋਰਟ ਨਾ ਕੀਤਾ ਹੋਵੇ। ਫੈਮਿਲੀ ਦੀ ਹਮੇਸ਼ਾ ਸਪੋਰਟ ਰਹੀ ਹੈ ਕਿਉਂਕਿ ਹਰੇਕ ਮਾਂ ਬਾਪ ਚਾਹੁੰਦਾ ਹੁੰਦਾ ਕਿ ਉਹਦਾ ਬੱਚਾ ਕੁਛ ਕਰੇ ਲਾਈਫ 'ਚ, ਭਾਵੇਂ ਉਹ ਕੁਛ ਵੀ ਕਰੇ ਪਰ ਅੱਛਾ ਕਰੇ। ਇੱਦਾਂ ਦਾ ਕਦੇ ਨਹੀਂ ਰਿਹਾ ਕਿ ਫੈਮਿਲੀ ਨੇ ਕਿਹਾ ਕਿ ਨਹੀਂ ਸੰਗੀਤ ਨਹੀਂ ਕਰਨਾ ਜਾਂ ਇੱਦਾਂ ਕੁਛ, ਇੱਦਾਂ ਦਾ ਕਦੇ ਵੀ ਨਹੀਂ ਰਿਹਾ।
ओके ओके ਤਾਂ ਸਾਹਿਲ ਜਿਵੇਂ ਤੁਸੀਂ ਚੰਡੀਗੜ੍ਹ ਤੋਂ ਬਿਲੋਂਗ ਕਰਦੇ ਨੇ ਜੀ ਤੇ ਤੁਹਾਡੀ ਸਟੱਡੀਜ਼ ਵੀ ਇੱਥੇ ਹੀ ਹੋਈ ਆ ਕਿ ਤੁਸੀਂ ਬਾਹਰ ਵੀ ਟਰਾਈ ਕੀਤਾ ਲਾਈਕ ਸਟੱਡੀਜ਼ ਤੁਹਾਡੀ ਬਾਹਰ ਨੇ ਮੇਰੀ ਐਕਚੁਅਲੀ ਗ੍ਰੈਜੂਏਸ਼ਨ ਤਾਂ ਚੰਡੀਗੜ੍ਹ 'ਚ ਹੀ ਹੋਈ ਹੈ ਓਕੇ ਤੇ ਐਮ ਏ ਐਮ ਫਿਲ ਪੀ ਐਚ ਡੀ ਉਹ ਮੇਰੀ ਸਾਰੀ ਬੰਬੇ 'ਚ ਹੋਈ ਹੈ ਓਕੇ ਬੰਬੇ ਤੋਂ ਕੀਤੀ ਹੈ ਜੀ ਓਕੇ ਓਕੇ ਕਿੱਥੋਂ ਲਾਈਕ ਕੋਈ ਪਾਰਟਿਕੂਲਰ ਤੁਸੀਂ ਮਿਊਜ਼ਿਕ ਦੇ ਵਿੱਚ ਹੀ ਕੀਤਾ ਹੈ ਮਿਊਜ਼ਿਕ ਦੇ ਵਿੱਚ ਹੀ ਜੀ ਓਕੇ ਓਕੇ ਤਾਂ ਮੈਂ ਜਿਵੇਂ ਸੁਣਿਆ ਸੀ ਕਿ ਤੁਸੀਂ ਏ ਆਰ ਰਹਿਮਾਨ ਨੂੰ ਆਪਣਾ ਗੁਰੂ ਮੰਨਦੇ ਹੋ ਤਾਂ ਮਤਲਬ ਕਿਵੇਂ ਤੁਸੀਂ ਲਾਈਕ ਏ ਆਰ ਰਹਿਮਾਨ ਇਜ਼ ਲਾਈਕ ਮਿਊਜ਼ਿਕ ਮਾਸਟਰੋ ਰਾਈਟ ਤਾਂ ਉਹਨਾਂ ਨੂੰ ਤਾਂ ਜਿਹੜਾ ਵੀ ਬੰਦਾ ਮਿਊਜ਼ਿਕ ਦੇ ਵਿੱਚ ਹੈਗੇ ਆ ਉਹਨਾਂ ਨੂੰ ਆਪਣਾ ਗੁਰੂ ਮੰਨਣਗੇ ਹੀ ਮੰਨਣਗੇ ਬਟ ਤੁਹਾਨੂੰ ਕਦੇ ਉਹ ਚੀਜ਼ ਕਲਿੱਕ ਕੀਤੀ ਕਿ ਨਹੀਂ ਮੈਂ ਤਾਂ ਮਿਊਜ਼ਿਕ ਦੇ ਵਿੱਚ ਆਹੀ ਕੰਮ ਕਰਨਾ ਹੈ ਮੈਂ ਐਕਚੁਅਲੀ ਰਹਿਮਾਨ ਸਰ ਨੂੰ ਬਹੁਤ ਜ਼ਿਆਦਾ ਆਪਣਾ ਟੀਚਰ ਮੰਨਦਾ ਕਿਉਂਕਿ ਬੇਸਿਕਲੀ ਜਦੋਂ ਮੈਂ ਆਪਣੀ ਪੀ ਐਚ ਡੀ ਕੰਪਲੀਟ ਕੀਤੀ ਹਾਂਜੀ ਮੈਂ ਉਸ ਤੋਂ ਬਾਅਦ ਚਾ ਨਹੀਂ ਚਲਾ ਗਿਆ ਸੀਗਾ ਏ ਆਰ ਰਹਿਮਾਨ ਕਾਲਜ ਓਕੇ ਓਕੇ ਉੱਥੇ ਮੈਂ ਕੋਰਸ ਕਰਕੇ ਇਲੈਕਟ੍ਰੋਨਿਕ ਮਿਊਜ਼ਿਕ ਪ੍ਰੋਡਕਸ਼ਨ ਕੰਪਲੀਟ ਕਰਕੇ ਦੈਨ ਆਈ ਵਿਲ ਕਮ ਬੈਕ ਟੂ ਚੰਡੀਗੜ੍ਹ ਓਕੇ ਤੇ ਮੈਂ ਮਤਲਬ ਜਿਹੜੇ ਮੇਰੇ ਟੀਚਰ ਨੇ ਮੈਂ ਜੈਦੇਵ ਕੁਮਾਰ ਜੀ ਨੂੰ ਮੰਨਦਾ ਜੇ ਮੈਂ ਕਿਸੇ ਨੂੰ ਪੰਜਾਬ 'ਚ ਸੁਣਦਾ ਜਾਂ ਫੋਲੋ ਕਰਦਾ ਤਾਂ ਉਹ ਜੈਦੇਵ ਸਰ ਨੇ ਉਸ ਤੋਂ ਬਾਅਦ ਮੈਂ ਰਹਿਮਾਨ ਸਾਹਿਬ ਨੂੰ ਫੋਲੋ ਕਰ ਓਕੇ ਤਾਂ ਤੁਹਾਨੂੰ ਕਦੇ ਲਾਈਕ ਮੌਕਾ ਮਿਲਿਆ ਕਿ ਉਹਨਾਂ ਨਾਲ ਤੁਸੀਂ ਕੋਈ ਬੈਠ ਕੇ ਕੋਈ ਕੁਝ ਕੰਪੋਜ਼ ਜਾਂ ਪ੍ਰੋਗਰਾਮਿੰਗ ਕੀਤੀ ਹੋਵੇ ਕਿਸੇ ਗਾਣੇ ਦੀ ਰਹਿਮਾਨ ਸਰ ਨਾਲ ਵਰਕਸ਼ਾਪਸ ਹੁੰਦੀਆਂ ਉੱਥੇ ਕਾਲਜ ਦੇ ਵਿੱਚ ਉਹ ਸਿਰਫ 6 ਮਹੀਨਿਆਂ ਦੇ ਵਿੱਚ 2 ਵਾਰ ਹੁੰਦੀ ਹੈ ਓਕੇ ਤੇ ਬਸ ਉਦੋਂ ਹੀ ਉਹ ਜਿਹੜਾ ਮੌਕਾ ਸੀਗਾ ਉਹ ਮਾਲਕ ਨੇ ਦਿੱਤਾ ਉਦੋਂ ਹੀ ਉਹਨਾਂ ਨਾਲ ਤਾਂ ਤੁਹਾਡਾ ਫੈਨ ਮੂਮੈਂਟ ਕਿਵੇਂ ਦਾ ਸੀ ਥੋੜੀ ਜੀ ਜੇ ਗੱਲ ਹੋ ਜਾਵੇ ਤੁਹਾਡੇ ਫੈਨ ਮੂਮੈਂਟ ਦੀ ਏ ਆਰ ਰਹਿਮਾਨ ਜੀ ਦੇ ਨਾਲ ਬਹੁਤ ਵਧੀਆ ਕਿਉਂਕਿ ਮੇਰੀ ਉਹ ਇਨਸਪੀਰੇਸ਼ਨ ਨੇ ਹਾਂਜੀ ਮੇਰੀ ਉਹ એનર્ਜੀ ਨੇ ਕਿਉਂਕਿ ਜਦੋਂ ਵੀ ਮੈਂ ਕੋਈ ਪ੍ਰੋਗਰਾਮਿੰਗ ਕਰਦਾ ਹਾਂ ਚੀਜ਼ ਕੋਈ ਵੀ ਕੋਈ ਟਰੈਕ ਪ੍ਰੋਗਰਾਮਿੰਗ ਕਰਦਾ ਮੈਂ ਡੈਫੀਨੇਟਲੀ ਪਹਿਲਾਂ ਉਹਨਾਂ ਨੂੰ ਸੁਣ ਕੇ ਫਿਰ ਮੈਂ ਪ੍ਰੋਗਰਾਮਿੰਗ ਸ਼ੁਰੂ ਕਰਦਾ ਠੀਕ ਹੈ ਚਲੋ ਬਹੁਤ ਵਧੀਆ ਗੱਲ ਹੈ ਤੇ ਤੁਹਾਨੂੰ ਉਹਨਾਂ ਤੋਂ ਹੋਰ ਕੀ ਕੁਝ ਸਿੱਖਣ ਨੂੰ ਮਿਲਿਆ ਲਾਈਕ ਪ੍ਰੋਗਰਾਮਿੰਗ ਦੇ ਵਿੱਚ ਕਿਉਂਕਿ ਉਹਨਾਂ ਨੇ ਤਾਂ ਲਾਈਕ ਬਹੁਤ ਸਾਰੇ ਆਪਣੇ ਨਾਰਮਲ ਜੀ ਚੀਜ਼ਾਂ ਦੇ ਨਾਲ ਹੀ ਮਿਊਜ਼ਿਕ ਕ੍ਰੀਏਟ ਕੀਤਾ ਹੈ ਜੇ ਅਸੀਂ ਕਹੀਏ ਤਾਂ ਤੇ ਤੁਹਾਨੂੰ ਉਹਨਾਂ ਤੋਂ ਕਿਹੜੀ ਤੁਸੀਂ ਇਨਸਪੀਰੇਸ਼ਨ ਨੂੰ ਲੈ ਕੇ ਅੱਗੇ ਵਧਿਓ ਕਿ ਤੁਸੀਂ ਹੁਣ ਵੀ ਆਪਣੇ ਉਹ ਮਿਊਜ਼ਿਕ ਦੇ ਵਿੱਚ ਉਹ ਯੂਜ਼ ਕਰਦੇ ਨੇ ਹੁਣ ਬੇਸਿਕਲੀ ਉਹਨਾਂ ਦੀ ਸਾਊਂਡ ਵਾਈਬਸ ਕਿਉਂਕਿ ਮੇਨ ਗੱਲ ਹੁੰਦੀ ਹੈ ਪ੍ਰੋਗਰਾਮਿੰਗ ਦੇ ਵਿੱਚ ਜਦੋਂ ਤੱਕ ਸਾਊਂਡ ਅੱਛੀ ਨਹੀਂ ਆਏਗੀ ਵਾਈਬ ਅੱਛੀ ਨਹੀਂ ਆਏਗੀ ਤਾਂ ਉਹ ਟਰੈਕ ਅੱਛਾ ਨਹੀਂ ਹੋ ਸਕਦਾ ਕਿਉਂਕਿ ਹਰ ਇੱਕ ਜ਼ੋਨਰ ਦਾ ਹਰ ਇੱਕ ਕੰਪੋਜੀਸ਼ਨ ਦਾ ਇੱਕ ਫੀਲ ਹੈ ਹਾਂਜੀ ਤੇ ਉਹ ਜੇ ਸਾਊਂਡ ਅੱਛੀ ਹੈ ਵਾਈਬ ਅੱਛੀ ਹੈ ਤਾਂ ਡੈਫੀਨੇਟਲੀ ਪ੍ਰੋਗਰਾਮਿੰਗ ਬਹੁਤ ਅੱਛੀ ਹੋ ਜਾਂਦੀ ਹੈ ਓਕੇ ਤੇ ਜਿੱਥੇ ਹੁਣ ਤੁਸੀਂ ਗੱਲ ਕੀਤੀ ਵਾਈਬ ਦੀ ਤਾਂ ਤੁਹਾਨੂੰ ਲਾਈਕ ਕਿਹੜੀ ਵਾਈਬ ਦੇ ਗਾਣੇ ਬਣਾਉਣਾ ਲਾਈਕ ਵਧੀਆ ਲੱਗਦੇ ਆ ਲਾਈਕ ਕਲਾਸੀਕਲ ਟ੍ਰੈਡੀਸ਼ਨਲ ਜਿਵੇਂ ਅੱਜ ਕੱਲ੍ਹ ਫਿਊਜ਼ਨ ਚੱਲ ਰਿਹਾ ਤਾਂ ਤੁਸੀਂ ਕਿਹੜੇ ਗਾਣੇ ਲਾਈਕ ਤੁਸੀਂ ਤੁਹਾਡੀ ਵਾਈਬ ਕਿਹੜੀ ਆ ਮੇਰੀ ਜ਼ਿਆਦਾ ਜਿਹੜੀ ਵਾਈਬ ਆ ਉਹ ਹਿੰਦੀ ਹੈ ਓਕੇ ਹਿੰਦੀ ਸੌਂਗ ਉਸ ਤੋਂ ਬਾਅਦ ਮੈਂ ਜੇ ਮੇਰੀ ਜਿਹੜੀ ਮੇਰੀ ਅੰਦਰਲੀ ਜਿਹੜੀ ਮਤਲਬ ਰੂਹ ਦੀ ਖੁਰਾਕ ਹੈ ਉਹ ਜ਼ਿਆਦਾ ਹਿੰਦੀ ਹੈ ਉਸ ਤੋਂ ਬਾਅਦ ਮੈਂ ਟ੍ਰੈਡੀਸ਼ਨਲ ਕੰਮ ਕਰਨਾ ਬਹੁਤ ਪਸੰਦ ਕਰਦਾ ਓਕੇ ਜੀ ਠੀਕ ਹੈ ਟ੍ਰੈਡੀਸ਼ਨਲ ਦੇ ਵਿੱਚ ਕੁਝ ਸਪੈਸੀਫਿਕ ਜੇ ਤੁਸੀਂ ਦੱਸਣਾ ਚਾਹੋ ਲਾਈਕ ਟ੍ਰੈਡੀਸ਼ਨਲ ਭਜਨ ਹੋ ਗਏ ਫੋਕ ਆਪਣੇ ਪੰਜਾਬ ਦੀ ਆਪਣੀ ਜਿਹੜੀ ਪੰਜਾਬ ਦੀ ਇੱਕ ਭਾਸ਼ਾ ਹੈ ਹੈ ਨਾ ਜਿਹਨੂੰ ਆਪਾਂ ਮਾਂ ਬੋਲੀ ਕਹਿ ਦਿੰਦੇ ਹਾਂ ਬਿਲਕੁਲ ਬਿਲਕੁਲ ਤੇ ਉਦਾਂ ਦੇ ਗਾਣੇ ਬਹੁਤ ਮੈਨੂੰ ਅੱਛੇ ਲੱਗਦੇ ਆ ਟ੍ਰੈਡੀਸ਼ਨਲ ਠੀਕ ਹੈ ਤਾਂ ਤੁਹਾਡੇ ਕੋਲ ਮਤਲਬ ਲਿਸਟ ਆਫ ਜੋਨਰਸ ਨੇ ਲਾਈਕ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕੰਮ ਕੀਤਾ ਹੈ ਤੁਸੀਂ ਹੁਣ ਕਹਿ ਰਹੇ ਹੋ ਤੁਸੀਂ ਭਜਨ ਦੇ ਵਿੱਚ ਵੀ ਤੁਹਾਡਾ ਇੰਟਰਸਟ ਆ ਤਾਂ ਤੁਸੀਂ ਲਾਈਕ ਸਟਿਕ ਹੋਣਾ ਚਾਹੋਗੇ ਇੱਕ ਪਾਰਟਿਕੂਲਰ ਜੋਨਰ ਦੇ ਨਾਲ ਜਾਂ ਤੁਸੀਂ ਲਾਈਕ ਖੇਡਣਾ ਚਾਹੋਗੇ ਹਰ ਇੱਕ ਦੇ ਨਾਲ ਨਹੀਂ ਇੱਕ ਪ੍ਰੋਗਰਾਮਰ ਹੋਵੇ ਮਿਊਜ਼ਿਕ ਡਾਇਰੈਕਟਰ ਹੋਵੇ ਮੈਨੂੰ ਲੱਗਦਾ ਵੀ ਉਹਨੂੰ ਹਰ ਜੋਨਰ 'ਚ ਖੇਡਣਾ ਚਾਹੀਦਾ ਭਾਵੇਂ ਵੈਸਟਰਨ ਹੋਵੇ ਈਡੀ ਹੋਵੇ ਟ੍ਰੈਪ ਹਿਪ ਹੋ ਕੁਛ ਵੀ ਹੋਵੇ ਫਿਲਮਾਂ ਦੇ ਗਾਣੇ ਹੋਣ ਕਿਉਂਕਿ ਗੱਲ ਤਾਂ ਇੱਕੋ ਹੀ ਹੈ ਉਹ ਟਰੈਕਸ ਹੀ ਬਣਾਉਣੇ ਗੱਲ ਤਾਂ ਇੱਕੋ ਹੀ ਹੈ ਜੀ ਮੈਂ ਤੁਹਾਨੂੰ ਸਾਹਿਲ ਇਹ ਪੁੱਛਣਾ ਚਾਹੂੰਗੀ ਕਿ ਮਿਊਜ਼ਿਕ ਪ੍ਰੋਗਰਾਮਿੰਗ ਤੇ ਮਿਊਜ਼ਿਕ ਕੰਪੋਜੀਸ਼ਨ ਤੁਸੀਂ ਕਿਹਾ ਕਿ ਮੋਰ ਓਵਰ ਸੇਮ ਹੁੰਦਾ ਰਾਈਟ ਤੇ ਕਿੰਨਾ ਕੁ ਕੰਪੀਟੀਸ਼ਨ ਤੁਸੀਂ ਫੇਸ ਕਰ ਚੁੱਕੇ ਹੋ ਹੁਣ ਤੱਕ ਜਾਂ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕਿੰਨਾ ਕੰਪੀਟੀਸ਼ਨ ਅੱਗੇ ਵੱਧ ਸਕਦਾ ਹੈ ਦੇਖੋ ਕੰਪੀਟੀਸ਼ਨ ਤਾਂ ਹਰੇਕ ਜ਼ੋਨਰ 'ਚ ਹੀ ਹੈ ਹਾਂਜੀ ਕਿਉਂਕਿ ਇੰਡਸਟਰੀ ਦੇ ਵਿੱਚ ਕੰਪੀਟੀਸ਼ਨ ਤਾਂ ਹੁੰਦਾ ਹੀ ਹੁੰਦਾ ਕਿਉਂਕਿ ਹੋਰ ਬਹੁਤ ਅੱਛੇ ਆਰਟਿਸਟ ਨੇ ਕਿਉਂਕਿ ਮਾੜਾ ਕਦੇ ਕੋਈ ਵੀ ਨਹੀਂ ਹੁੰਦਾ ਹਰ ਜਿੰਨੀ ਜਿਹਦੀ ਸੈਂਸ ਹੁੰਦੀ ਹੈ ਉਹ ਓਨਾ ਕੰਮ ਕਰਦਾ ਕਿਸੇ ਨੂੰ ਮਾਲਕ ਜ਼ਿਆਦਾ ਨਵਾਜ਼ ਦਿੰਦਾ ਕਿਸੇ ਨੂੰ ਘੱਟ ਨਵਾਜ਼ ਦਿੰਦਾ ਪਰ ਕੰਮ ਸਾਰਿਆਂ ਦਾ ਹੀ ਵਧੀਆ ਹੈ ਕੰਪੀਟੀਸ਼ਨ ਨਹੀਂ ਕਹਿ ਸਕਦਾ ਮੈਂ ਕਿ ਮੇਰਾ ਕਿਸੇ ਨਾਲ ਕੋਈ ਕੰਪੀਟੀਸ਼ਨ ਹੈ ਇੱਦਾਂ ਮੈਨੂੰ ਇਹ ਹੁੰਦਾ ਕਿ ਸਾਰੇ ਆਪਣੇ ਨੇ ਅਤੇ ਸਾਰੇ ਵਧੀਆ ਕੰਮ ਕਰ ਰਹੇ ਨੇ ਅਤੇ ਸਾਰੇ ਵਧੀਆ ਹੀ ਕੰਮ ਕਰਦੇ ਰਹਿਣ ਓਕੇ ਤਾਂ ਤੁਸੀਂ ਮਤਲਬ ਰਾਈਟ ਨਾਓ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਆਪਣਾ ਕੰਪੀਟੀਸ਼ਨ ਇਸ ਟਾਈਮ ਤੇ ਕਿਸੇ ਨੂੰ ਵੀ ਨਹੀਂ ਮੰਨਦੇ ਨਹੀਂ ਮੈਂ ਕੰਪੀਟੀਸ਼ਨ ਨਾ ਸਹੀ ਲਾਈਕ ਆਈਡਲ ਜਾਂ ਤੁਸੀਂ ਮਤਲਬ ਹਾਂ ਉਹ ਚੀਜ਼ ਉਹਨਾਂ ਨੇ ਕੀਤੀ ਸੀ ਇਹ ਚੀਜ਼ ਮੈਂ ਆਪਣੇ ਕੰਮ 'ਚ ਟਰਾਈ ਕਰ ਸਕਦਾ ਜਾਂ ਐਡ ਕਰ ਸਕਦਾ ਇਹਦੇ ਨਾਲ ਮੇਰਾ ਕੰਮ ਹੋਰ ਜ਼ਿਆਦਾ ਵਧੀਆ ਹੋ ਸਕਦਾ ਕੁਛ ਇੱਦਾਂ ਦਾ ਜੋ ਕਿ ਇੱਕ ਪਾਰਟੀਕੂਲਰ ਹੈਗੇ ਨੇ ਤੁਹਾਡੇ ਨੋਨ 'ਚ ਉਹਨਾਂ ਬਾਰੇ ਕੁਛ ਦੱਸਣਾ ਚਾਹੋਗੇ ਆਈਡਲ ਮੈਂ ਤੁਹਾਨੂੰ ਦੱਸਿਆ ਜੈਦੇਵ ਕੁਮਾਰ ਸਰ ਨੂੰ ਮੰਨਿਆ
ਤੇ ਉਹ ਮੇਰੇ ਟੀਚਰ ਨੇ ਤੇ ਮੈਂ ਹਮੇਸ਼ਾ ਫੋਲੋ ਹੀ ਉਹਨਾਂ ਨੂੰ ਕਰਦਾ ਉਹਨਾਂ ਦੀ ਸਾਊਂਡਸ ਉਹਨਾਂ ਦਾ ਬੈਕਿੰਗ ਸੈਸ਼ਨ ਗਿਟਾਰ ਸੈਸ਼ਨਸ ਇਹ ਸਭ ਚੀਜ਼ਾਂ ਉਹਨਾਂ ਨੂੰ ਫੋਲੋ ਕਰਦਾ ਓਕੇ ਓਕੇ ਜੀ ਮੇਰੇ ਆਈਡਲ ਹੀ ਉਹੀ ਨੇ ਤਾਂ ਜਿਵੇਂ ਹੁਣ ਬਚਪਨ 'ਚ ਸਾਨੂੰ ਹੁੰਦਾ ਕਿ ਹਰ ਇੱਕ ਪੇਰੈਂਟ ਨੂੰ ਆਪਣੇ ਬੱਚੇ ਦਾ ਨਾਲ ਇੱਕ ਉਮੀਦ ਹੁੰਦੀ ਆ ਕਿ ਹਾਂ ਮੇਰਾ ਬੱਚਾ ਤਾਂ ਵੱਡਾ ਹੋ ਕੇ ਇਹ ਕਰੂਗਾ ਤਾਂ ਤੁਹਾਨੂੰ ਕਦੇ ਤੁਹਾਡੇ ਪੇਰੈਂਟਸ ਨੇ ਕਿਹਾ ਹੋਵੇ ਕਿ ਮਤਲਬ ਤੂੰ ਇਹਦੇ 'ਚ ਕਿਉਂ ਕਰ ਰਿਹਾ ਮਤਲਬ ਚੱਲ ਆਹ ਟਰਾਈ ਕਰਕੇ ਦੇਖ ਲਾ ਸਟੱਡੀਜ਼ ਇਹਦੇ 'ਚ ਕਰ ਲਈ ਹੁਣ ਕੁਛ ਹੋਰ ਦੇਖ ਲਾ ਕਰਕੇ ਇੱਦਾਂ ਦਾ ਕੁਛ ਹੋਇਆ ਤੁਹਾਡੇ ਨਾਲ ਹਾਂ ਸਟਾਰਟਿੰਗ 'ਚ ਹੋਇਆ ਸੀਗਾ ਪੇਰੈਂਟਸ ਚਾਹੁੰਦੇ ਸੀਗੇ ਕਿ ਮੈਂ ਪਾਇਲਟ ਬਣਾ ਓਕੇ ਸਟਾਰਟਿੰਗ 'ਚ ਸੀਗਾ ਹਾਂਜੀ ਤੇ ਜਦੋਂ ਫਿਰ ਮਿਹਨਤ ਕਰਨੀ ਸ਼ੁਰੂ ਕੀਤੀ ਉਹਨਾਂ ਨੂੰ ਲੱਗਿਆ ਕਿ ਹਾਂ ਇਹ ਕੁਛ ਕਰੇਗਾ ਲਾਈਫ ਦੇ ਵਿੱਚ ਹੈ ਨਾ ਕਿ ਇਹਦਾ ਕੁਛ ਕਰ ਰਿਹਾ ਇਹਦੇ ਅੰਦਰ ਜਿਹੜਾ ਜਜ਼ਬਾ ਹੈ ਇੱਕ ਜਿਹੜੀ ਜਨੂਨ ਹੈ ਇਹਨੂੰ ਅੱਗੇ ਲੈ ਕੇ ਜਾਏਗੀ ਉਹਨਾਂ ਨੇ ਫਿਰ ਬਹੁਤ ਸਪੋਰਟ ਕੀਤਾ ਤੇ ਪਹਿਲਾਂ ਉਹਨਾਂ ਦੇ ਮਨ 'ਚ ਸੀਗਾ ਮੇਰੇ ਫਾਦਰ ਸਾਹਿਬ ਦੇ ਕਿ ਇਹ ਪਾਇਲਟ ਬਣੇ ਕਿ ਪਰ ਇੱਦਾਂ ਕਦੇ ਮਨਾ ਨਹੀਂ ਕੀਤਾ ਮੈਨੂੰ ਕਿ ਤੂੰ ਸੰਗੀਤ ਨਾਲ ਕਿਉਂ ਜੁੜਿਆ ਹੈ ਕਿਉਂ ਸੰਗੀਤ ਕਰਨਾ ਚਾਹੁੰਦਾ ਕਦੇ ਨਹੀਂ ਇਦਾਂ ਦਾ ਕੋਈ ਮਤਲਬ ਹਮੇਸ਼ਾ ਸਪੋਰਟਿਵ ਰਹੇ ਹੋ ਤੁਹਾਡੇ ਨਾਲ ਜੀ ਹਮੇਸ਼ਾ ਤੇ ਫਰਸਟ ਰਿਐਕਸ਼ਨ ਕੀ ਸੀ ਜਦੋਂ ਤੁਹਾਡਾ ਫਰਸਟ ਪ੍ਰੋਜੈਕਟ ਰਿਲੀਜ਼ ਹੋਇਆ ਸੀ ਉਦੋਂ ਉਹਨਾਂ ਦਾ ਰਿਐਕਸ਼ਨ ਕੀ ਸੀ ਦੇਖੋ ਮਾਂ ਬਾਪ ਲਈ ਤਾਂ ਵੀ ਇੱਕ ਬੱਚਾ ਜਦੋਂ ਅੱਗੇ ਵੱਧਦਾ ਹੈ ਉਹਨਾਂ ਲਈ ਮੈਨੂੰ ਲੱਗਦਾ ਪ੍ਰਾਊਡ ਮੂਮੈਂਟ ਕੋਈ ਹੋਰ ਹੋ ਹੀ ਨਹੀਂ ਸਕਦਾ ਉਹਨਾਂ ਲਈ ਇਹੀ ਸੀਗਾ ਕਿ ਕਿਉਂਕਿ ਮੇਰੇ ਪੇਰੈਂਟਸ ਕਦੇ ਭਾਵੇਂ ਮੈਨੂੰ ਲੱਗਦਾ ਹੋਵੇ ਕਿ ਹਾਂ ਯਾਰ ਚੀਜ਼ ਬਹੁਤ ਅੱਛੀ ਬਣ ਗਈ ਉਹ ਕਦੇ ਨਹੀਂ ਕਹਿੰਦੇ ਕਿ ਹਾਂ ਬਹੁਤ ਅੱਛੀ ਹੈ ਉਹਨਾਂ ਨੂੰ ਇਹ ਹੁੰਦਾ ਕਿ ਨਹੀਂ ਹਜੇ ਵੀ ਕਮੀਆਂ ਨੇ ਇਹਨੂੰ ਹੋਰ ਨਿਖਾਰੋ ਹੋਰ ਮਿਹਨਤ ਕਰੋ ਤਰੱਕੀ ਕਰੋ ਤੇ ਸਾਹਿਲ ਹੁਣ ਅਸੀਂ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਲਾਈਕ ਅੱਜ ਕੱਲ੍ਹ ਟੈਕਨੋਲੋਜੀ ਕਾਫੀ ਜ਼ਿਆਦਾ ਐਡਵਾਂਸ ਹੋ ਗਈ ਹੈ ਅਤੇ ਤੁਸੀਂ ਲਾਈਕ ਕਿਹੜੀ ਕਿਹੜੀ ਮਿਊਜ਼ਿਕ ਦੇ ਨਾਲ ਤੁਸੀਂ ਐਕਸਪੈਰੀਮੈਂਟ ਕਰਨਾ ਪਸੰਦ ਕਰ ਰਹੇ ਹੋ ਅਤੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੂੰਗੀ ਕਿ ਜਿਵੇਂ ਸਾਡਾ ਇੱਕ ਐਕਸਪੈਰੀਮੈਂਟੇਸ਼ਨ ਹੋ ਗਿਆ ਟੈਕਨੀਕਲ ਵਰਲਡ ਦੇ ਨਾਲ ਅਤੇ ਕਿੱਥੇ ਅਸੀਂ ਜਿਹੜੀ ਸਾਡੀ ਪੰਜਾਬੀ ਦਾ ਮਿਊਜ਼ਿਕ ਇੰਡਸਟਰੀ ਹੈ ਉਹ ਇੰਟਰਨੈਸ਼ਨਲ ਲੈਵਲ 'ਤੇ ਕਿੰਨਾ ਕੁ ਅੱਗੇ ਵੱਧ ਚੁੱਕੀ ਆ ਅਤੇ ਹੋਰ ਕਿੰਨਾ ਕੁ ਅੱਗੇ ਜਾ ਸਕਦੀ ਆ ਇਸ ਐਡਵਾਂਸਮੈਂਟ ਦੇ ਨਾਲ ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ ਜਿਹੜੀ ਟੈਕਨੋਲੋਜੀ ਦੀ ਗੱਲ ਹੈ ਜਾਂ ਇਕਿਊਪਮੈਂਟਸ ਦੀ ਗੱਲ ਹੈ ਕਿਉਂਕਿ ਟੈਕਨੋਲੋਜੀ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਹੈ ਕਿ ਜਿਹਦੇ ਨਾਲ ਮਿਊਜ਼ਿਕ ਹੋਰ ਜ਼ਿਆਦਾ ਨਿਖਰ ਕੇ ਆਉਂਦਾ ਕਿਉਂਕਿ ਤੁਸੀਂ ਜੇ ਮਿਕਸ ਮਾਸਟਰ ਦੀ ਗੱਲ ਕਰਦੇ ਹੋ ਤਾਂ ਅੱਜ ਕੱਲ੍ਹ ਇੰਨੇ ਵੱਡੇ ਵੱਡੇ ਹਾਰਡਵੇਅਰਸ ਨੇ ਲਾਈਕ ਐਨਾਲੋਗਸ ਨੇ ਮੈਨਲੇ ਹੋ ਗਿਆ ਬਹੁਤ ਸਾਰੀਆਂ ਚੀਜ਼ਾਂ ਨੇ ਅਤੇ ਉਹਦੇ ਨਾਲ ਆਪਾਂ ਦੇਖਦੇ ਹੀ ਹਾਂ ਕਿੰਨੇ ਸੋਹਣੇ ਸੋਹਣੇ ਗਾਣੇ ਆਪਾਂ ਸਾਰੇ ਸੁਣਦੇ ਹਾਂ ਹੈ ਨਾ ਅਤੇ ਉਹ ਸਾਰੇ ਉਸ ਟੈਕਨੋਲੋਜੀ ਨਾਲ ਹੀ ਬਣ ਕੇ ਆਉਂਦੇ ਆ ਕਿਉਂਕਿ ਜਦੋਂ ਟੈਕਨੋਲੋਜੀ ਹੋਏਗੀ ਤਾਂ ਹੀ ਗਾਣਾ ਨਿਖਰਦਾ ਅੱਛੇ ਸਟੂਡੀਓਜ਼ ਨੇ ਆਪਣੀ ਇੰਡਸਟਰੀ ਦੇ ਵਿੱਚ ਬਹੁਤ ਅੱਛੇ ਅੱਛੇ ਲੋਕ ਨੇ ਬਹੁਤ ਅੱਛੇ ਅੱਛੇ ਇੰਜੀਨੀਅਰਸ ਨੇ ਜਿਹੜੇ ਬਹੁਤ ਅੱਛਾ ਕੰਮ ਕਰਦੇ ਹੈ ਆਪਣੀ ਮਿਹਨਤ ਕਰਦੇ ਹੈ ਫਿਲਮਾਂ ਲਈ ਗਾਣਿਆਂ ਲਈ ਤਾਂ ਮੈਨੂੰ ਲੱਗਦਾ ਕਿ ਆਪਣੀ ਪੰਜਾਬੀ ਮਿਊਜ਼ਿਕ ਇੰਡਸਟਰੀ ਤਾਂ ਇਸ ਵੇਲੇ ਬਾਲੀਵੁੱਡ ਵਿੱਚ ਵੀ ਹੈ ਆਪਾਂ ਦੇਖਦੇ ਹਾਂ ਕਿੰਨੇ ਦੇਖਦੇ ਹਾਂ ਕਿ ਗਾਣੇ ਅੱਜ ਕੱਲ੍ਹ ਪੰਜਾਬੀ ਮਿਊਜ਼ਿਕ ਨੂੰ ਬਾਲੀਵੁੱਡ ਇੰਡਸਟਰੀ ਦੇ ਵਿੱਚ ਫਿਲਮਸ ਦੇ ਵਿੱਚ ਯੂਜ਼ ਕੀਤਾ ਜਾ ਰਿਹਾ ਗਾਣਾ ਜੀ ਜੀ ਕਿੰਨੇ ਸਾਰੇ ਗਾਣੇ ਅੱਛੇ ਅੱਛੇ ਆਪਣੇ ਬਾਲੀਵੁੱਡ 'ਚ ਚੱਲਦੇ ਹੈ ਬਿਲਕੁਲ ਤੇ ਮੈਨੂੰ ਲੱਗਦਾ ਕਿ ਆਪਣੀ ਪੰਜਾਬੀ ਇੰਡਸਟਰੀ ਹਾਲੀਵੁੱਡ 'ਚ ਵੀ ਜਾਏਗੀ ਸਾਹਿਲ ਜਿਵੇਂ ਹੁਣ ਤੁਸੀਂ ਗੱਲ ਕੀਤੀ ਹਾਲੀਵੁੱਡ ਦੇ ਵਿੱਚ ਜਾਣ ਦੇ ਬਾਰੇ ਰਾਈਟ ਅਤੇ ਲੰਡਨ ਦੇ ਵਿੱਚ ਆਲਰੇਡੀ ਮਿਊਜ਼ਿਕ ਮਾਸਟਰਿੰਗ ਸਟੂਡੀਓਜ਼ ਕਾਫੀ ਜ਼ਿਆਦਾ ਰਿਨਾਊਂਡ ਅਤੇ ਫੇਮਸ ਨੇ ਹਾਂਜੀ ਅਤੇ ਯੂਕੇ ਬੇਸਡ ਫਿਲਮ ਡਾਇਰੈਕਟਰ ਨੇ ਗੁਰਿੰਦਰ ਚੱਡਾ ਜਿਨ੍ਹਾਂ ਦੀ ਫਿਲਮ ਵੈਸਟ ਇਜ਼ ਵੈਸਟ ਦੇ ਵਿੱਚ ਸਾਈ ਜ਼ਹੂਰ ਦਾ ਗਾਣਾ ਆਇਆ ਸੀ ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਮਿਊਜ਼ਿਕ ਟੈਕਨੀਸ਼ੀਅਨਸ ਦੇ ਲਈ ਕਿੰਨੀ ਕੁ ਇੱਕ ਬੈਨੀਫਿਸ਼ੀਅਲ ਹੈਗਾ ਹੈ ਹਾਲੀਵੁੱਡ ਦੇ ਵਿੱਚ ਕੰਮ ਕਰਨਾ ਦੇਖੋ ਬਹੁਤ ਜ਼ਿਆਦਾ ਬੈਨੀਫਿਸ਼ੀਅਲ ਦੀ ਗੱਲ ਹੈ ਕਿ ਐਡੇ ਵੱਡੇ ਸਿੰਗਰ ਨੇ ਸਾਈ ਜ਼ਹੂਰ ਸਾਹਿਬ ਉਹਨਾਂ ਨੇ ਯੂਕੇ ਬੇਸਡ ਫਿਲਮ ਦੇ ਵਿੱਚ ਗਾਇਆ ਅਤੇ ਮੈਨੂੰ ਲੱਗਦਾ ਕਿ ਇਹ ਪੰਜਾਬੀਆਂ ਲਈ ਇਸ ਤੋਂ ਵੱਡੀ ਗੱਲ ਤਾਂ ਕੋਈ ਹੋ ਹੀ ਨਹੀਂ ਸਕਦੀ ਅਤੇ ਇਹਦੇ ਨਾਲ ਨਾਲ ਜਿਹੜੇ ਆਪਣੇ ਟੈਕਨੀਸ਼ੀਅਨ ਨੇ ਸਾਊਂਡ ਇੰਜੀਨੀਅਰਸ ਨੇ ਮਿਕਸਿੰਗ ਇੰਜੀਨੀਅਰਸ ਨੇ ਰਿਕਾਰਡਿੰਗ ਇੰਜੀਨੀਅਰਸ ਨੇ ਉਹਨਾਂ ਨੂੰ ਬਹੁਤ ਅੱਗੇ ਕੰਮ ਮਿਲੇਗਾ ਕੰਮ ਕਰਨ ਦਾ ਮੌਕਾ ਮਿਲੇਗਾ ਅਤੇ ਉੱਥੇ ਦੇ ਇੱਕ ਬਹੁਤ ਵੱਡੇ ਇੰਜੀਨੀਅਰ ਨੇ ਐਰਿਕ ਪਿਲੇ ਜੋ ਕਿ ਬਹੁਤ ਜ਼ਿਆਦਾ ਆਈ ਥਿੰਕ ਸੋ ਕਿ ਉਹਨਾਂ ਤੋਂ ਵਧੀਆ ਕੋਈ ਮਿਕਸ ਨਹੀਂ ਕਰ ਸਕਦਾ ਆਲ ਓਵਰ ਵਰਲਡ ਦੇ ਵਿੱਚ ਹੀ ਇਜ਼ ਦਾ ਬੈਸਟ ਵਨ ਇਨ ਮਿਕਸਿੰਗ ਇੰਜੀਨੀਅਰ ਅਤੇ ਬਾਕੀ ਰਹੀ ਗੱਲ ਆਪਣੇ ਪੰਜਾਬ ਦੀ ਆਪਣੇ ਪੰਜਾਬ ਲਈ ਬਹੁਤ ਓਪਰਚੁਨਿਟੀਜ਼ ਨੇ ਉੱਥੇ ਕੰਮ ਕਰਨ ਲਈ ਫਿਲਮਾਂ ਬਣਾਉਣ ਲਈ ਟੈਕਨੀਸ਼ੀਅਨਸ ਲਈ ਅਤੇ ਮੈਨੂੰ ਲੱਗਦਾ ਕਿ ਬਹੁਤ ਅੱਛੀ ਗੱਲ ਹੈ ਸਾਡੇ ਪੰਜਾਬ ਲਈ ਕਿ ਸਾਡੇ ਪੰਜਾਬ ਨੂੰ ਇੰਨਾ ਵੱਡਾ ਇੰਡਸਟਰੀ ਨੂੰ ਟੈਕਨੀਸ਼ੀਅਨਸ ਨੂੰ ਇੰਨਾ ਵੱਡਾ ਮੌਕਾ ਦਿੱਤਾ ਜਾਂਦਾ ਹੈ ਅਤੇ ਸਾਨੂੰ ਕੰਮ ਕਰਨ ਦਾ ਮੌਕਾ ਮਿਲਦਾ ਹੈ ਠੀਕ ਹੈ ਹੁਣ ਜਿਵੇਂ ਤੁਸੀਂ ਗੱਲ ਕੀਤੀ ਮੌਕੇ ਦੀ ਹੈ ਨਾ ਅਤੇ ਇੱਥੇ ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਤੁਹਾਨੂੰ ਕਿੰਨਾ ਕੁ ਲੱਗਦਾ ਕਿ ਲੱਕ ਬਹੁਤ ਜ਼ਿਆਦਾ ਮੈਟਰ ਕਰਦਾ ਮੌਕੇ ਦੇ ਲਈ ਕਿ ਮਿਹਨਤ ਹੀ ਹੁੰਦੀ ਹੈ ਸਿਰਫ ਜਾਂ ਲੱਕ ਵੀ ਕੁਛ ਹੁੰਦਾ ਹੈ ਦੇਖੋ ਮਿਹਨਤ ਤਾਂ ਹੁੰਦੀ ਹੁੰਦੀ ਹੈ ਜੇ ਬੰਦਾ ਮਿਹਨਤ ਨਹੀਂ ਕਰੇਗਾ ਤਾਂ ਕਿਸਮਤ ਕੰਮ ਨਹੀਂ ਕਰੇਗੀ
अच्छा, दैट मीन्स यू आर सेइंग कि हाँ, किस्मत भी होनी चाहिए, लाइक लक इज समथिंग जो कि होनी चाहिए। जी बिल्कुल, लक तो बहुत जरूरी है, क्योंकि तुम सुने होना एक गाना सी गुरदास मान साहब का कि रोटी हक की खाइए जी भावे बूट पालसा करिए, गल उ है इतने भी कि जे बंदा मेहनत करेगा तो ताकि किस्मत अपने आप मिलेगी, राइट जी। चलो बहुत वधिया गल है, तो हुण आपां छोटा जिहा एक क्वेश्चन राउंड कर लैंदे आ। बॉलीवुड दे विच इहो जे किहड़े एक्टर्स ने जिहदे नाल तुसीं कम करना चाहोगे अग्गे? मैं बॉलीवुड दे विच काजोल मैम नाल कम करना चाहूंगा। ओके जी, ते जिवें तुसीं काजोल मैम दी गल कीती इत्थे, तां तुसीं कदे मतलब 90s दा कोई सोंग है जिस नूं रिक्रिएट कीता होवे या तुहाडे दिल च हैगा कि हाँ मैं इह गाना मैं रिक्रिएट करना चाहुंदा अपने बीट्स दे नाल? जी, इक गाना मेरा बहुत फेवरेट है कि दिल पगला दीवाना माने ना। okay, okay, मैं okay. चाहूंगा कि जे मैं कदे काजोल मैम नाल मेनू अपॉर्चुनिटी मिले, हां जी, तो मैं उस गाने नु रिक्रिएट करा। अच्छा, ओना दे ही गाने नु तुसी रिक्रिएट करना चाहो? जी। नेक्स्ट क्वेश्चन जेड़ा हैगा तुहाडे लई ओ ए हैगा कि कोई भी 5 सेलिब्रिटीज जिन्हां नु तुसी अपना इंस्पिरेशन मानदे हो रादर अदर देन ए आर रहमान, तो चलो सानू पता है तुसी उन्हां नु इंस्पिरेशन मानदे हो अपना जी, उन्हां तो अलावा केड़े 5 आर्टिस्ट ने जिन्हां नु तुसी फॉलो करदे हो या तुसी इंस्पिरेशन मानदे हो? पहले तो जयदेव सर ने, हां जी, जेड़े मेरे इंस्पिरेशन ने, मेरे टीचर ने, मेरे गुरु ने। हां जी। उस तो बाद मेरी इंस्पिरेशन है लाइक इंटरनेशनली सिंगर्स ने जिन्हां नू मैं सुनदा, लाइक ड्रेक है, डीजे खालिद, ही इज अ वेरी बिग म्यूजिक प्रोडक्शन। हां जी, बहुत ज्यादा बड़े प्रोड्यूसर ने वो म्यूजिक दे, ते इंटरनेशनली सॉन्ग्स तुसी जिन्ने सुनदे हो डीजे खालिद दे, जस्टिन बीबर दे, रिहाना दे, ड्रेक दे, ते ये सारे मेरी इंस्पिरेशन ने। इन्हां नू सुनदा तां मैनू एनर्जी आउंदी है। ओके जी, ते जिवें तुसी गल कीती डीजे खालिद इन्हां सारेयां दी, ते अज दी जिहड़ी जेंजी यूथ है ओह काफी ज्यादा इन्हां नू वी फॉलो करदी आ अज दे टाइम दे विच, जे असीं देखिए तां तुहानू की लगदा कि आउण वाले टाइम दे विच वी इन्ना ही ज्यादा क्रेज रहूगा या पंजाबी इंडस्ट्री लाइक पुराने बीट्स नू ही दोबारा तो रिक्रिएट करूगी जिवें हुण तक करदी आ रही है फ्यूजन म्यूजिक क्रिएट, या सिर्फ ओह हॉलीवुड नू फॉलो करूगी अगे जाके? नहीं, बहुत कुछ चेंज होएगा। हुण तुसी देखिया पहला म्यूजिक कुछ होर हुंदा सीगा, हां जी, हां जी, ते हुण कुछ होर है, ते अगे कोई नवीं बीट्स आउणगियां, ते डेफिनेटली मैनूं लगदा कि म्यूजिक दे विच बहुत ज़्यादा चेंज आएगा ही आएगा, क्योंकि जो बीट नवीं बनदी है, साउंड बनता है, तो फिर वो सारा जिहड़ा एक ऑरा हुंदा है, वो सारा चेंज हो जाता है। ਤੇ ਮੈਨੂੰ ਲੱਗਦਾ ਵੀ ਲੋਕ ਸੁਣਦੇ ਆ, ਆਪਣੇ ਪੰਜਾਬ ਦੇ ਲੋਕ ਵੀ ਡੀਜੇ ਖਾਲਿਦ ਨੂੰ ਸੁਣਦੇ ਆ, ਜਸਟਿਨ ਬੀਬਰ ਨੂੰ ਸੁਣਦੇ ਆ, ਐਰਿਕ ਪਿਲੇ ਸਾਹਿਬ ਨੂੰ ਸੁਣਦੇ ਆ, ਉਹ ਇਸੇ ਕਰਕੇ ਸੁਣਦੇ ਆ ਵੀ ਉਹਨਾਂ ਦੇ ਅੰਦਰ ਕੁਛ ਇੱਕ ਨਵੀਂ ਬੀਟ ਚੱਲੇ, ਨਵਾਂ ਮਿਊਜ਼ਿਕ ਚੱਲੇ, ਤੇ ਮੈਨੂੰ ਲੱਗਦਾ ਕਿ ਬੈਸਟ ਮਿਊਜ਼ਿਕ ਹੈ ਜਿਹੜਾ ਇੰਟਰਨੈਸ਼ਨਲੀ ਮਿਊਜ਼ਿਕ ਹੈ। ਲਾਸਟ ਕੁਐਸਚਨ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗੀ ਕਿ ਤੁਹਾਨੂੰ ਕਿੱਕ ਕਿਹੜੀ ਚੀਜ਼ ਤੋਂ ਮਿਲਦੀ ਹੈ ਆਪਣੇ ਮਿਊਜ਼ਿਕ ਬਣਾਉਣ ਦੇ ਲਈ, ਲਾਈਕ ਕੋਈ ਪਰਟੀਕੂਲਰ ਟਾਈਮ ਤੁਸੀਂ ਸੋਚਦੇ ਹੋ ਜਾਂ ਕੋਈ ਪਰਟੀਕੂਲਰ ਸਪੇਸ ਹੈ ਜਿਸ ਵਿੱਚ ਜਾ ਕੇ ਤੁਸੀਂ ਕੰਮ ਕਰਨਾ ਪਸੰਦ ਕਰਦੇ ਹੋ, ਇੱਦਾਂ ਦਾ ਕੁਛ? ਪਰਟੀਕੂਲਰ ਸਪੇਸ ਮੇਰਾ ਸਟੂਡੀਓ ਹੈ, ਅਤੇ ਮੈਂ ਜਿਹੜਾ ਕੰਮ ਕਰਨਾ ਪਸੰਦ ਕਰਦਾ, ਜਿਹੜੀ ਮੈਨੂੰ ਕਿੱਕ ਮਿਲਦੀ ਹੈ, ਇੱਕ ਕੋਨਸਨਟ੍ਰੇਸ਼ਨ ਹੁੰਦੀ ਹੈ, ਉਹ ਮੈਨੂੰ ਰਾਤੀ ਮਿਲਦੀ ਹੈ। ਮੇਰਾ ਡੇਲੀ ਦਾ ਰੂਟੀਨ ਹੈ ਕਿ ਮੈਂ 12 ਵਜੇ ਰਾਤੀ ਬਹਿਣਾ ਅਤੇ ਸਵੇਰੇ 4-5 ਵਜੇ ਹੀ ਸਟੂਡੀਓ ਤੋਂ ਉੱਠਣਾ ਹੈ, ਅਤੇ ਇਸ ਤੋਂ ਵਧੀਆ ਕਿੱਕ ਤਾਂ ਕੋਈ ਨਹੀਂ ਮਿਲ ਸਕਦੀ ਮੈਨੂੰ, ਕਿਉਂਕਿ ਰਾਤੀ ਜਿਹੜਾ ਹੁੰਦਾ ਉਹ ਬਹੁਤ ਵਧੀਆ ਇੱਕ ਮਾਹੌਲ ਹੁੰਦਾ, ਸ਼ਾਂਤ ਔਰਾ ਹੁੰਦਾ, ਅਤੇ ਬੰਦਾ ਆਪਣਾ ਕੰਮ ਜਿਹੜਾ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ। ਓਕੇ ਜੀ, ਥੈਂਕ ਯੂ ਸੋ ਮਚ ਸਾਹਿਲ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ, ਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਨਵੀਆਂ ਨਵੀਆਂ ਬੀਟਸ ਦੇ ਨਾਲ ਆਪਣੀ ਫੈਨਸ ਨੂੰ ਐਂਟਰਟੇਨ ਕਰੋ, ਤੇ ਸਾਨੂੰ ਇੱਦਾਂ ਹੀ ਇੱਕ ਹੋਰ ਵਾਰ ਮੌਕਾ ਮਿਲੇ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰਨ ਦਾ। ਥੈਂਕ ਯੂ ਸੋ ਮਚ ਸਾਹਿਲ। ਥੈਂਕ ਯੂ ਜੀ। ਇਹ ਸੀ ਸਾਡੇ ਨਾਲ ਸਾਹਿਲ ਦੀਵਾਨਾ, ਜਿਨ੍ਹਾਂ ਨਾਲ ਅਸੀਂ ਕਾਫੀ ਜ਼ਿਆਦਾ ਗੱਲਾਂ ਬਾਤਾਂ ਕੀਤੀਆਂ ਉਹਨਾਂ ਦੇ ਮਿਊਜ਼ਿਕ ਮਾਸਟਰਿੰਗ ਦੇ ਬਾਰੇ, ਤੇ ਸਾਨੂੰ ਕਾਫੀ ਕੁਝ ਇੰਟਰਸਟਿੰਗ ਫੈਕਟਸ ਵੀ ਉਹਨਾਂ ਬਾਰੇ ਜਾਣਨ ਨੂੰ ਮਿਲੇ। ਅਸੀਂ ਮਿਲਾਂਗੇ ਇੱਕ ਹੋਰ ਨਵੇਂ ਆਰਟਿਸਟ ਦੇ ਨਾਲ, ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।